करके समझना पड़ेगा। सानू वो शब्द आसान ने, सानू उन्हां शब्दां नूं अहसासन दे विच कई बार डायरैक्टली असीं नहीं भी फड़ पाउंदे, फिर मैं डायरैक्टली लफ्ज़ कहा। मैं यतन किया पूरी एक सत्र पंजाबी च कहा, उसके बावजूद भी इस लैवल तो पता लगता भी किस तरीके दे नाल वो जबान साडे उत्ते जिहड़ी है वो अपना गलबा पा चुकी है। भावें सीधे तौर पर उस अल्फाज के अर्थ असीं नहीं पकड़ पाते, पर सानू एहसास आ जाता है कि इहदे मायने की होणे, इहदे मायनिआं दा की जिहड़ा है रंग साडी सुरत कितने कितने फड़ लैंदी है, उहनूं उस रूप विच जिहड़ा असीं समझदे हां कि इह जबान साडे ते फैमिलियर हो जाती है। पंजाबी जबान बिना शक असीं बोलदे हां, बच्चिआं नूं वी कहिंदे हां बोलो उस सब दे उत्ते, पर एक वड्डे हिस्से दे विच्चों जिहड़ी वकैबलरी है साडी शब्द कोश है उह निर्धारित हो गया है। जिवें किरत लफ्ज़ है इह प्रसंग दे हिसाब दे नाल इहदे मायने बदलदे ने। असी सिर्फ एक ही किरत लफ्ज़ जानते हाँ, किरत करने जिहड़ा कामकार करने नूं कहा जाता है, जिहड़ा रब जी का जस गाउणा है इहनूं भी बाणी ने किरत करने कहा है, किरती दे रूप दे विच इह भी किरती है। असल दे विच इह भी उहदी रब दी सिफत तों सलाह करनी। फिर इह जिहड़ा किरत लफ्ज़ इत्थे आया किरत करम के विछुड़े, इह करम दे बहुत नेड़े जाता है। एक छोटा जिहा पल होर मैं थुकांगा, जिहड़ा करम है इह अल्फाज भी तुहानूं दो वक्खरियां जबानां विचों बाणी च आया मिलेगा। एक रूट्स बनते ने संस्कृत के, एक बनते ने परशियन लिटरेचर के। जदों संस्कृत विचों करम आउंदा है उहदे मायने बनते ने साडे करम, साडे करम जिहड़े ने जिवें असीं बचन पढ़दे हाँ दद्दा दोष न दिओ किसे दोष करमां आपणे आ, उत्थे साडे करमां की बात की गई है, उत्थे साडे करम जिहड़े ने मतायत किए गए ने कि इह जिहड़े बंदे दे करम ने इहनूं फाई लाउंदे ने, इहनूं इहदे गल विच संगल पवा देंदे ने। जिथे किते रब जी की बख्शिश की गल की गई उत्थे भी करम लफज यूज किया गया। यह सूफी साहित्य विचों बहुत ही वारी आउंदा है, फर्शियन लिटरेचर विचों आउंदा है। इत्थे साहिब जिहड़ा लफ्ज यूज करते हैं ये करम साडे करम ने जिहड़े असीं करम किए ने। साहिब कहिंदे किरत करम के विछुड़े, अपने ही किए हुए करमां दे सदका साडा रब जी तो विछोड़ा पै गया है। जिहड़ा किरत है लफज एक करम की डिग्री नूं वधाउंदा थोड़ा जिहा। किस रूप दे विच किरत दे जिहड़े सही रूप विच अर्थ किए जाण ना, ते इहदा अर्थ बणदे ने साडा जिहड़ा कसब है, पंजाबी दा लफज है बताए ते असीं भुल चुके हां कसब। असीं कई शायद तुसीं इस चीज़ नूं कदी बजुर्गां तों आले दुआले सुनिया होए, एक बच्चा है वह एक गलती करता दो करता तीन करता सी कि इहदा कसब ही हो गया, मुराद का सुभाव बन गया है, ये यूज टू हो गया है, ये जिहड़ी चीज है इहदे नाल ये लगातार हैबिचुअल हो गया, इहनूं पता ही नहीं लगता है गलतियां करी जा रहा, गुस्ताखियां करी जा रहा है, इहनूं कसब कहा जाता है। किरत करम कोई भी चंगा माड़ा कर्म करना होए एक बारी करदे आ बड़ा जोर लगता है। जिन्हें कभी कार ड्राइव नहीं की, पहली वो कार ड्राइव करने वास्ते ड्राइवर सीट पर बिठा दो, वो पसीने छुट जाएंगे, बहुत बहुत बुरा हाल होएगा, क्योंकि वो किया नहीं कभी, पहली बार कर रहा है, साल छे महीने प्रैक्टिस की, हूँ पता ही लगता कार ड्राइव कर रहा, सोच कि और बिजी होती फोन पर लगा आ, कुछ होर सोच रहा, स्कीम बना रहा, किसी होर रेडियो से मनोवर है, किसी रूप में पता ही नहीं कुछ कर रहे हैं, क्यों कसर बन गया, सुभाव बन गया। याद रखो चंगा भी एक बार करना हो पहली बार करना बड़ा औखा लगता, जिस बंदे ने कभी पाठ नहीं किया, जिस बंदे ने कभी सत्संग नहीं किया, जिस बंदे ने कभी धर्म के राह उत्ते अपना योगदान नहीं पाया, उन्हें करने वास्ते प्रेरो बड़ा औखा लगेगा, पर हाँ जो बंदा लगातार करता रहे करता रहे करता रहे फिर कसम बन जाता है, फिर इतना सहज हो जाता है कि दिनचर्या की शुरुआत भी उदरण होंगी है, समाप्ति उदरण होंगी है, एक रूटीन बन जाती है, इनू असीं नित नेम कह दें, नित विच वो आके जिहड़ा है टल जाती है चीज़। जिस बंदे ने कभी झूठ नहीं बोलिया उन्हें पहली बार झूठ बुलाओ बड़ा औखा लगेगा, पर जो एक बारी दो बारी पांच बारी दस बारी लगातार बोल रहा फिर की होना है, फिर भावें रोज बोली जाए सारा दिन बोली जाए वह कसम बन गया। साहब इतने जिक्र करते रब जी साढ़े जिहड़े बने हुए सुभा ने जिहड़े पीढ़े हो गए डाढ़े हो गए किरत करम के, वह जिहड़े माड़े कर्म कर करके असीं कसम बना ले किरत बना ली अपने उहदे नाल के विछुड़े उहदे सदका से विछुड़े तेरे तो दूरी बन गए होर रंग देखो। रब जी तो सानू विछोड़दा कौन है, मिलियन डॉलर का क्वेश्चन है, मिलियन का कह लो तुम अक्सर लोग कहते हैं कि लोग कहते सिमरन करो रब नाल जुड़ो, विछोड़िया किन्ने सानू ये भी तो पता लगना चाहिए, विछोड़न वाला कौन है, गुरु नानक साहब के
टूल देखो किन्ने वधिया ने, सकते किसी नूं पुछण दी लोड़ ही कोई नहीं, ये तू आप ही जिहड़ा पता कर सकते, किसी को जाण दी आवश्यकता नहीं। महाराज वो किवें, श्री जपजी साहब पढ़ो, सर कहिंदे करमी आपो आपने, के नेड़ा है करम देख अपने, जे ते करमां च गुण वध रहे ने, शुभ चीज शुभ शोभनिकता वध रही है, चंगेरापन वध रहा, रब जी दे नेड़े जा रहा, जे गुण घट रहे ने, अक्सर लोग कहिंदे ने नुकसान हो गया आ चीज का, आस वास्ते नुकसान लोग मपाइश करते ने, सियाने लोग कहिंदे ने सब तो वधिया मपाइश जिंदगी दी ए है कि जीवन विच कोई पुराना गुण तो नहीं जाता लगा, जे जाता लगा नुकसान हो गया, जे कोई नवा गुण नवी आदत चंगी चीज डिवेलप हो गई समझो बहुत कुछ खट लिया, बड़ा कुछ प्राप्त कर लिया, ये जिहड़ा नवी आदत नवा गुण है ये आना वड्डी चीज है, क्योंकि रब जी दे नेड़े लैके जाएगी, जे किते ये चीज घट गई ये रब जी तो दूर लै जाएगी। सर जिक्र कर दे किरत करम के विछुड़े, अपने किते हुए कर्मा दे बने हुए सुभा दे सदका रब जी तेरे तो विछोड़ा पै गया, कर कृपा मेलो राम, अपने कर्मा नाल विछड़ते गए हैं, मिल नहीं सकते, मिलांगे उदो जो तू कृपा करेगा, कृपा तो मतलब मायने की ले जान, मैं समझदा जिन्नी देर तक बंदे नूं एहसास नहीं ना आता कि मैं ये काम तो दूर हाँ, मैनू आ करना चाहिए, मेरे च खामी आ रही है, कमी आ रही है, उन्नी देर तक बंदा चंगा करने वाले पासे वधदा नहीं गा। इहनूं होर तुसीं इस तरीके नाल देखो, जिवें कोई मिसटेक हुंदी है, गलती हुंदी है, खास करके मैं घरां च देखदा वां, बच्चे ने बचपना है, गलतियां करनगे, गुस्ताखियां करनगे, नो डाउट, असीं वी रब जी दे बच्चे हां, हुंदा की है बच्चे ने गलती कीती, घर दे विचों मां या बाप या कोई जी उहदे उत्ते पर्दा पाउण दा यतन करेगा, समझो उहदी गलती कदी नहीं सुधरेगी, सिंपल गल है, जिस दिन यह कार्य किया उस दिन असीं उहदी जिंदगी बर्बाद करने वाला राह जिहड़ा है आबाद कर दिता, वो बर्बादी दे राह पै गया। गलती की गलती को एक टूल की तरह यूज करो, उन्होंने रियलाइज करो हम इस देख की थी, उन्होंने विखाओ, असं एडिक्शन काम करते हैं, हम सानू की दिखाया दसाया जाता, सपोज करो रात को घर का मुखिया बंदा कोई भी जिहड़ा है कोई नशा करके आया, अलामत करके कार आ के चीज तोड़ दी, आ कर दिता, नुकसान कर दिता, कोई वायलेंस की किसी रूप के जो थक थका के सौ गया, माँ ने सोचा, पत्नी ने सोचा, पिता ने सोचा, चलो चक दें जाने कोई गल नहीं, वो कहते गुनाह कर रहे बड़ा बड़ा, बिल्कुल ना करो, एज इट इज प्यार है, सवेरे उठे वेखे लाइश करे की कीता आ चीज है, जिन्नी जल्दी अखा खुलन गया उन्नी जल्दी रियलाइज होएगा कि हाँ मैं आ बर्बादी की आ तबाही की आ सब कुछ किया, बिल्कुल अखा विखाओ उनको भी आ देख सकते सब कुछ की है, जिहड़ी आ चीज है ये रब जी बख्शिश करे ते अंदर चीज आउंदी है, वेखण दी वी ते विखाउण दी वी, दसण दी वी ते समझण दी वी, इहनूं समझो दी कृपा जाणा, बंदा माड़ा करी जा रहा देसी नीयत ते माड़ा कर रहा, बंदा गुनाह करी जा रहा पता ही नहीं लग रहा मैं गुनाह कर रहा, बंदे दे जीवन च खामियां कमियां ने एहसास ही कोई नहीं, बिल्कुल अवेयर ही नहीं, अचेत ही तुरिया जा रहा है। सहज जिक्र कर दे किरत करम के विछुड़े, कर कृपा मेलो राम, हे रब जी कृपा करो सुचेत हो, मैं मेरी ये हालत बदले, ये सब जिक्र कर गुरु तेग बहादुर साहब जिक्र करते अपने शब्द कहने लगे, मन अचेत पाप ते डर रहे, उन्होंने क्या अचेत, कई लोग इतने भी विश्राम देते हैं, मन अचेत पाप, कई जो अचेत ही पाप हो जाते हैं, अचेत पाप पाप से सुचेत ही करी जाता, बंदा अचेत से चतरन की लोड़ ही नहीं है, मुराद यह है मन अचेत सुता होया मन पाप से डर रहे, इन्हां पापां दीआं बिरतियां तो डर एहसास, सर जिक्र कर दे यह एहसास कर कृपा मेलो राम, उहदी कृपा दे बिना नहीं आ सकता, चार कुंट तह इस घर में, बंदा इस चीज़ नूं किस रूप में लए, जिवें गुरु साहिब इत्थे जिक्र करदे ने, गुरु साहिब अपने ते टुका के कहिंदे ने रब जी तेरी कृपा तो बिना गुजारा नहीं, मैं भटक के वेख लिया है, ये गुरु महाराज का खासा है वडियाई है, अपने आप ते टुका के सानूं समझाउंदे ने, मैं एक दिन बेनती कर रहा था भट्टां दा सवैया पढ़ो तुसीं, उह जिक्र करदे ने हम अवगुण भरे एक गुण नाही, ऐसा थोड़ा हो सकता है, अवगुणा दा भरिया होया बंदा गुरबाणी च पूजनीक होए, अपने आप ते टिकाउंदे ने ताकि सानूं अहसास आ सके, होर रंग देखो, फिर मैं काउंसलिंग विच छोटी जी बात कहनी चाहांगा, बच्चा है
ਸਾਨੂੰ ਲੱਗਦਾ ਕੋਈ ਖਾਮੀ ਹੈ, ਕੋਈ ਕਮੀ ਹੈ, ਕੋਈ ਗਲਤੀ ਹੈ ਉਹਦੇ ਵਿੱਚ। ਅਸੀਂ ਸੋਚਦੇ ਹਾਂ ਇਹ ਕਨਫੈਸ਼ਨ ਕਰੇ, ਇਹ ਰਿਅਲਾਈਜ਼ ਕਰੇ, ਇਹ ਕਹੇ ਵੀ ਮੈਂ ਆਹ ਚੀਜ਼ ਕੀਤੀ ਹੈ, ਬੱਚਾ ਕਰਦਾ ਨਹੀਂ, ਫਿਰ ਕੀ ਕੀਤਾ ਜਾ ਸਕੇ। ਇਹਦੇ ਵਾਸਤੇ ਇੱਕ ਬੁਨਿਆਦੀ ਟੂਲ ਉਹ ਕਹਿੰਦੇ ਨੇ, ਉਹ ਇਹ ਹੈ ਕਿ ਉਹਦੇ ਕੋਲ ਬੈਠੋ, ਉਹਨੂੰ ਕੋਈ ਆਪਣੀ ਖਾਮੀ ਦੱਸੋ ਜ਼ਿੰਦਗੀ ਦੀ, ਉਹਦੇ ਨਾਲ ਰਿਲੇਸ਼ਨਸ਼ਿਪ ਬਿਲਡ ਕਰੋ, ਉਹਨੂੰ ਦੱਸੋ ਵੀ ਤੂੰ ਇਕੱਲਾ ਨਹੀਂ, ਤੇਰੀ ਉਮਰ 'ਚ ਮੈਂ ਵੀ ਇੱਥੇ ਸੀਗਾ, ਆਹ ਚੀਜ਼ ਹੋਈ, ਆਹ ਚੀਜ਼ ਹੋਈ, ਆਹ ਚੀਜ਼ ਹੋਈ। ਪਿੱਛੇ ਪਤਾ ਲੱਗਾ ਵੀ ਅੱਗ ਲੱਗ ਗਈ ਹੈ ਤੇ ਉਹ ਵਾਪਸ ਭੱਜਿਆ ਫਟਾਫਟ ਗੱਡੀ ਲੈ ਕੇ। ਉਹਨਾਂ ਦਿਨਾਂ ਦੇ ਵਿੱਚ ਮੋਬਾਈਲ ਫੋਨ ਨਹੀਂ ਸੀ ਹੁੰਦੇ, ਸਿਰਫ ਲੈਂਡਲਾਈਨ ਹੁੰਦੀਆਂ ਸੀਗੀਆਂ, ਸਾਰਾ ਮਾਹੌਲ ਇਸ ਕਿਸਮ ਦਾ ਸੀਗਾ। ਦਮਕਣ ਦੀਆਂ ਗੱਡੀਆਂ ਵੀ ਭੱਜੀਆਂ, ਫਾਇਰ ਬ੍ਰਿਗੇਡਸ ਵਾਲੇ ਬੁਝਾਉਣ ਵਾਲੇ, ਇਹ ਸਭ ਬਾਹਰ। ਉਹ ਬੜਾ ਕੁਛ ਸੋਚ ਰਿਹਾ ਮਨ ਦੇ ਵਿੱਚ। ਉਹ ਜਦੋਂ ਹੀ ਗੱਡੀ ਲੈ ਕੇ ਉੱਥੇ ਪਹੁੰਚਦਾ ਹੈ, ਆ ਕੇ ਦੇਖਦਾ ਹੈ ਉਹਦੇ ਘਰ ਦਾ ਜਿਹੜਾ ਬੰਗਲੇ ਦਾ ਵੱਡਾ ਵੱਡਾ ਕੀਮਤੀ ਸਮਾਨ ਹੈ ਉਹ ਆਲਮੋਸਟ ਬਾਹਰ ਕੱਢਿਆ ਗਿਆ ਹੈ। ਉਹ ਜਾ ਕੇ ਸਭ ਤੋਂ ਪਹਿਲਾਂ ਇਹ ਵੇਖਦਾ ਕਿ ਜਿਹੜੀ ਮੇਰੀ ਲੱਕੜ ਦੀ ਅਲਮਾਰੀ ਸੀ ਉਹ ਨਾ ਕਿਤੇ ਅੰਦਰ ਰਹਿ ਜਾਵੇ, ਕਿਉਂਕਿ ਉਹ ਤੇ ਜੇ ਵੰਗ ਪੈ ਗਈ ਤਾਂ ਸਾਰੀ ਸੜ ਜਾਣੀ ਹੈ। ਉਹਦੇ ਵਿੱਚ ਮੇਰੇ ਬਾਉਂਡਸ ਪਏ ਨੇ, ਮੇਰੇ ਸ਼ੇਅਰਾਂ ਦੇ ਪੇਪਰ ਪਏ ਨੇ, ਹੋਰ ਇਹੋ ਜਿਹਾ ਪਿਆ, ਉਹ ਇੰਸ਼ੋਰੈਂਸ ਨੇ ਕਵਰ ਨਹੀਂ ਕਰਨੇ। ਉਹ ਦੇਖਿਆ ਵੀ ਉਹ ਮੌਜੂਦ ਬਾਹਰ ਮੌਜੂਦ ਹੈ, ਸਾਹ ਆ ਗਿਆ, ਕਹਿੰਦਾ ਠੀਕ ਹੈ। ਹੋਰ ਪਤਾ ਲੱਗਿਆ ਵੀ ਰੋਕੜਾ ਸੀਗਾ, ਇੰਨਾ ਸਾਰਾ ਕੈਸ਼ ਸੀਗਾ, ਉਹ ਵੀ ਦੇਖਿਆ ਵੀ ਅਲਮਾਰੀ ਬਾਹਰ ਹੈ, ਆਹ ਸਮਾਨ ਵੀ ਬਾਹਰ ਹੈ, ਸਾਰਾ ਦੇਖਦਾ ਵੀ ਨੌਕਰਾਂ ਦੀਆਂ ਹਵਾਈਆਂ ਉੱਡੀਆਂ ਨੇ। ਵਾਈਫ ਉਹਦੀ ਬੇਹੋਸ਼ ਪਈ, ਐਂਬੂਲੈਂਸ ਵਾਲੇ ਉਹਨੂੰ ਜਿਹੜਾ ਹੋਸ਼ ਲਿਆਉਣ ਦੀ ਟਰਾਈ ਕਰ ਰਹੇ ਨੇ, ਉਹਨੂੰ ਦੰਦਣਾ ਪਈਆਂ, ਪੂਰਾ ਹਾਲ ਉਹ ਕੁਝ ਨਹੀਂ ਬੋਲ ਰਹੀ, ਉਹਦਾ ਮਾੜਾ ਜਿਹਾ ਹਾਲ ਚਾਲ ਪੁੱਛਿਆ। ਤੂੰ ਇਹ ਸਾਰਾ ਕੁਝ ਵੇਖ ਕੇ ਉਹ ਕਹਿੰਦਾ ਨੌਕਰਾਂ ਨੂੰ ਵੀ ਘਬਰਾਓ ਨਾ, ਬਹੁਤੀ ਘਬਰਾਉਣ ਦੀ ਲੋੜ ਨਹੀਂ, ਜਿੰਨਾ ਕੁ ਸਮਾਨ ਅੰਦਰ ਨੁਕਸਾਨਿਆ ਜਾ ਸਕਦਾ ਸੀਗਾ ਬਹੁਤਾ ਉਹ ਆ ਗਿਆ ਬਾਹਰ, ਤੇ ਬਾਕੀ ਹੈ ਕਿ ਜਿਹੜਾ ਬਾਕੀ ਰਹਿ ਗਿਆ ਸਮਾਨ ਉਹਦੀ ਇੰਸ਼ੋਰੈਂਸ ਮਿਲ ਜਾਣੀ, ਉਹਦੀ ਕੇਅਰ ਕਰਨ ਦੀ ਲੋੜ ਨਹੀਂ, ਕੋਈ ਚਿੰਤਾ ਬਹੁਤੀ ਕਰਨ ਦੀ ਲੋੜ ਨਹੀਂ, ਤੁਸੀਂ ਤੁਹਾਡਾ ਸਾਹ ਲਓ, ਤੁਸੀਂ ਬਹੁਤੇ ਘਬਰਾਏ ਹੋ। ਨੌਕਰ ਫਿਰ ਵੀ ਕੁਝ ਨਹੀਂ ਬੋਲ ਰਹੇ, ਉਹ ਫਿਰ ਵੀ ਦੇਖ ਰਿਹਾ ਵੀ ਹੋਇਆ ਕੀ ਹੈ, ਤਾਂ ਹੀ ਵਾਈਫ ਵੱਲ ਦੇਖਦਾ ਤੇ ਫਿਰ ਫਟਾਫਟ ਪੁੱਛਦਾ ਬੇਟਾ ਕਿੱਥੇ ਹੈ, ਉਹ ਕਹਿੰਦੇ ਤਾਂ ਹੀ ਤੇ ਹਵਾਈਆਂ ਉੱਡੀਆਂ, ਉਹ ਅੰਦਰ ਰਹਿ ਗਿਆ, ਬਾਕੀ ਸਭ ਕੁਝ ਆ ਗਿਆ ਬਾਹਰ। ਉਹ ਕਹਿੰਦੇ ਉਹ ਚੀਜ਼ ਅੰਦਰ ਰਹਿ ਗਈ ਹੈ। ਇਹਨੂੰ ਇਸ ਐਗਜ਼ਾਮਪਲ ਨੂੰ ਇਸ ਤਰ੍ਹਾਂ ਲੈ ਲਿਆ ਜਾਏ ਨਾ, ਬੰਦਾ ਜੀਵਨ ਵਿੱਚ ਮਾਇਆ ਬਣਾ ਲਏ, ਸਭ ਕੁਝ ਬਣਾ ਲਏ, ਜੇ ਰੂਹਾਨੀ ਤੌਰ 'ਤੇ ਬੰਦਾ ਬੈਂਕਰਪਟ ਹੋ ਗਿਆ, ਦਵਾਈ ਰੱਬ ਦੀ ਬੰਦੇ ਕੋਲ ਕੁਝ ਵੀ ਨਹੀਂ ਕੱਢਿਆ, ਸਭ ਕੁਝ ਬਰਬਾਦ ਹੋ ਗਿਆ। ਅਖੀਰ ਜਦੋਂ ਸਮਾਂ ਆਉਣਾ ਉਹਨੂੰ ਮਹਿਸੂਸ ਹੋਣਾ ਕੀ ਕਮਾਇਆ। ਇਸ ਕਰਕੇ ਸਹਿਮ ਜ਼ਿਕਰ ਕਰਦੇ, ਮੈਂ ਚਾਰੋਂ ਦਿਸ਼ਾਵਾਂ ਦੇ ਵਿੱਚ ਢੂੰਡ ਕੇ ਬਾਤ ਕਹਿ ਰਿਹਾ, ਇਸ ਮਾਲਕ ਦੇ ਨਾਲ ਜੁੜਨ ਤੋਂ ਬਿਨਾਂ ਤੇ ਜੀਵਨ ਵਿੱਚ ਸ਼ੁਭ ਗੁਣ ਪੈਦਾ ਕਰਨ ਤੋਂ ਬਿਨਾਂ, ਇਬਾਦਤ ਕਰਨ ਤੋਂ ਬਿਨਾਂ, ਬੰਦੇ ਬਰਬਾਦੀ ਤੋਂ ਬਿਨਾਂ ਕੁਝ ਨਹੀਂ ਗਾ। ਇਸ ਕਰਕੇ ਕਿਆ ਚਾਰ ਕੁੰਟ ਦਹਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਸ਼ਾਮ ਅਸਲ ਵਿੱਚ ਜਿਹੜਾ ਹੈ ਕਿਸੇ ਦੀ ਸ਼ਰਨ ਆਉਣ ਦੀ ਬਾਤ ਕੀਤੀ ਜਾਂਦੀ ਹੈ। ਸਾਹਿਬ ਕਹਿੰਦੇ ਹੁਣ ਮੈਂ ਥੱਕ ਕੇ ਪਾਪ ਚਾਰ ਚੁਪੇਰੇ ਜਿਹੜਾ ਹੈ ਉਹਨੂੰ ਵੇਖਣ ਤੋਂ ਬਾਅਦ, ਨਾਪਣ ਤੋਂ ਬਾਅਦ, ਰੱਬ ਜੀ ਤੇਰੀ ਸ਼ਰਨ ਆਇਆ, ਤੇਰੇ ਸਾਹਮਣੇ ਅਰਦਾਸ ਕਰ ਰਿਹਾ ਹਾਂ, ਮੇਰੀ ਹਾਲਤ ਕੈਸੀ ਹੈ, ਤੇਨ ਦੁੱਧ ਤੇ ਬਾਹਰੀ, ਤੇਨ ਦੁੱਧ ਤੇ ਬਾਹਰੀ, ਤੇਨ ਗਾਂ ਨੂੰ ਕਿਹਾ ਗਿਆ ਹੈ। ਇੱਥੇ ਵੈਸੇ ਭਾਰਤੀ ਸਮਾਜ ਦੇ ਵਿੱਚ ਜਿੰਨੀ ਗਾਂ ਦੁੱਖ ਭੋਗਦੀ ਹੈ ਨਾ, ਕੋਈ ਜਾਨਵਰ ਨਹੀਂ ਦੁੱਖ ਭੋਗਦਾ, ਆਪਣੇ ਦੇਖਿਆ ਹੋਇਆ ਸ਼ਾਇਦ, ਕਿਉਂਕਿ ਗਾਂ ਨੂੰ ਪੂਜਨੀਕ ਬਣਾ ਦਿੱਤਾ ਅਤੇ ਪੂਜਨੀਕ ਬਣਾ ਕੇ ਹਾਲਤ ਹੀ ਕਰ ਦਿੱਤੀ ਹੈ। ਅਸੀਂ ਬੀਤੇ ਹਫ਼ਤੇ ਦੀ ਬਾਤ ਹੈ, ਬੇਟੇ ਨਾਲ ਗੱਲ ਕਰ ਰਹੇ ਸੀਗੇ ਇੰਡੀਆ ਜਾਣ ਬਾਰੇ, ਉੱਥੇ ਮਕਾਮ ਵਗੈਰਾ ਪਿਤਾ ਜੀ ਨੇ ਅਰਬਨ ਸਟੇਟ ਵੀ ਬਣਾਇਆ, ਇੱਥੇ ਬੜਾ ਵਧੀਆ ਬਿਜਲੀ ਹੋਏਗੀ, ਸਾਰੀ ਫੈਸਿਲਿਟੀ ਹੋਏਗੀ। ਚਲੋ ਉਹਦੀ ਸੁਰਤ 'ਚ ਕੋਈ ਚੀਜ਼ ਹੋਰ ਗਈ ਹੈ। ਕਹਿੰਦੇ ਯੂ ਨੋ ਆਈ ਡੋਂਟ ਲਾਈਕ, ਬਟ ਕਹਿੰਦੇ ਜਿਹੜਾ ਹੁੰਦਾ ਖਾਸ ਕਰਕੇ ਗੋਇਆ, ਅਤੇ ਉਹ ਮੈਂ ਕਿਹਾ ਗੋਇਆ ਅਤੇ ਗੋਇਆ ਕਿੱਥੋਂ ਆ ਗਿਆ, ਉੱਥੇ ਤਾਂ ਬੜਾ ਸਾਫ਼ ਸੁਥਰਾ ਸਾਰਾ ਰੱਖਿਆ ਹੈਗਾ। ਉੱਥੇ ਕਹਿੰਦੇ ਲਓ 50 ਦੇ ਗਾਈਆਂ ਤੁਰੀਆਂ ਫਿਰਦੀਆਂ ਨੇ, ਉੱਥੇ ਸਾਰੇ ਜਹਾਜ਼ 'ਚ ਗਾਈਆਂ ਤੁਰੀਆਂ ਫਿਰਦੀਆਂ, ਭਾਵ ਉਹ ਸਵੇਰੇ ਉੱਠ ਕੇ ਕਿਸੇ ਨੇ ਪੇੜਾ ਖਵਾਉਣਾ, ਉਹਨੂੰ ਕਿਸੇ ਨੇ ਕੁਛ ਖਵਾਉਣਾ ਹੈ। ਹੋਰ ਤੁਸੀਂ ਦੇਖੋ, ਮੈਂ ਦਿੱਲੀ ਵੀ ਲੋਡ ਕੀਤਾ, ਮੋਹਾਲੀ ਵੀ ਲੋਡ ਕੀਤੀ ਇੱਕ ਚੀਜ਼। ਉਹਨਾਂ ਦਿਨਾਂ ਦੇ ਵਿੱਚ ਗਰਮੀ ਕਾਫ਼ੀ ਪੈ ਰਹੀ ਸੀ ਅਤੇ ਗਰਮੀਆਂ ਦੇ ਵਿੱਚ ਆਮ ਕਰਕੇ ਸਬਜ਼ੀ ਵਗੈਰਾ ਕਾਫ਼ੀ ਮਹਿੰਗੀ ਹੋ ਜਾਂਦੀ ਹੈ, ਅਤੇ ਇੱਕ ਉੱਥੇ ਆਇਆ ਕਾਫ਼ੀ ਜਿਹੜਾ ਹੈ ਅਮੀਰ ਆਦਮੀ, ਅਤੇ ਉਹਨੇ ਬੋਰੀ ਪਾਲਕ ਦੀ ਖਰੀਦੀ, ਜਿਹੜੀ ਕਿ ਬੰਦਿਆਂ ਦੇ ਖਾਣ ਵਾਸਤੇ ਬਕਾਇਦਾ ਕਿਸੇ ਨੇ ਧੋ ਕੇ ਐਨ ਬਿਲਕੁਲ ਬਣਾ ਕੇ ਭੇਜੀ ਹੈ। ਉਹ ਬੋਰੀ ਪਾਲਕ ਦੀ ਖਰੀਦ ਕੇ ਇੱਕ ਮਜ਼ਦੂਰ ਨੂੰ ਚੁਕਾਈ, ਥੋੜ੍ਹੀ ਦੂਰ ਗਾਈਆਂ ਸੀਗੀਆਂ, ਬੋਰੀ ਜਾ ਕੇ ਲਾ ਦਿੱਤੀ, ਗਾਈਆਂ ਪਾਲਕ ਖਾ ਰਹੇ ਨੇ, ਬੰਦੇ ਸ਼ਹਿਰ 'ਚ ਭੁੱਖੇ ਮਰ ਰਹੇ ਨੇ, ਗਾਈਆਂ ਪਾਲਕ ਖਾ ਰਹੀਆਂ ਨੇ, ਕਿਉਂਕਿ ਪਰਉਪਕਾਰ ਹੈ ਭਾਈ, ਇਸ ਤੋਂ ਵੱਡਾ ਪਰਉਪਕਾਰ ਕੀ ਹੋ ਸਕਦਾ। ਇਹ ਜਿਹੜੀ ਚੀਜ਼ ਹੈ ਇਸਨੇ ਕੀਤਾ ਕਿ ਤੁਸੀਂ ਪੰਜਾਬ ਵਿੱਚ ਹਾਲਤ ਦੇਖੋ, ਹੁਣ ਕੁਝ ਇਲਾਕਿਆਂ ਦੇ ਵਿੱਚ ਕਿਸਾਨੀ ਇਤਨੀ ਦੁਖੀ ਹੈ ਅਵਾਰਾ ਪਸ਼ੂਆਂ ਕਰਕੇ, ਅਤੇ ਅਵਾਰਾ ਪਸ਼ੂਆਂ 'ਚ ਬਹੁਤੀਆਂ ਗਾਈਆਂ, ਉਹ ਡਾਂਗਾਂ ਖਾਂਦੀਆਂ, ਇੱਧਰੋਂ ਕਿਸਾਨ ਕੱਢਦਾ ਦੂਜੇ ਪਾਸੇ, ਦੂਜਿਓਂ ਕਿਸਾਨ ਕੱਢਦਾ ਉਸ ਪਾਸੇ, ਉਹਨਾਂ ਨੂੰ ਸਵਾਇ ਕੁੱਟ ਮਾਰ ਤਾਂ ਹੋਰ ਕੁਝ ਨਹੀਂ ਪੈਂਦਾ। ਦੁਧਾਰੂ ਪਸ਼ੂ ਜਿਹਦੇ ਕੋਲੋਂ ਦੁੱਧ ਦੇਣ ਦਾ ਗੁਣ ਜਿਹੜਾ ਹੈ ਜ਼ਾਇਆ ਹੋ ਜਾਏ,
ਉਹਦੇ ਤੋਂ ਬਾਅਦ ਉਹਨੂੰ ਕੋਈ ਕਿੱਲੇ ਤੇ ਨਹੀਂ ਬਣਦਾ, ਉਹ ਸਿਰਫ ਡਾਂਗਾ ਖਾਣ ਜੋਗਾ ਰਹਿ ਜਾਂਦਾ। ਮਹਾਰਾਜ ਇੱਥੇ ਜ਼ਿਕਰ ਕਰਦੇ ਮੇਰੀ ਹਾਲਤ ਉਸ ਗਾਂ ਵਰਗੀ ਹੈ, ਤੇਨ ਦੁੱਧ ਹੈ ਤੇ ਬਾਹਰੀ, ਜਿਹਦੇ ਕੋਲੋਂ ਦੁੱਧ ਦੇਣ ਦਾ ਗੁਣ ਜਾਂਦਾ ਲੱਗਾ ਤੇ ਹੁਣ ਹਾਲਤ ਇਹ ਹੈ ਕਿ ਉਹ ਡਾਂਗਾ ਖਾ ਰਹੀ ਹੈ। ਮੇਰੇ ਜੀਵਨ ਦੇ ਵਿੱਚ ਰੱਬ ਜੀ ਤੁਸੀਂ ਸ਼ੁਭ ਗੁਣ ਪਾਏ ਸੀ, ਵਿਵੇਕ ਪਾਇਆ ਸੀਗਾ, ਭਜਨ ਬੰਦਗੀ ਦਾ ਅਹਿਸਾਸ ਪਾਇਆ ਸੀ, ਮੈਂ ਮਾੜੀਆਂ ਹਰਕਤਾਂ ਮਾੜੇ ਕਰਮਾਂ ਸਦਕਾ ਗਵਾ ਲਿਆ। ਹੁਣ ਹਾਲਤ ਇਹ ਬਣ ਗਈ ਜਿਵੇਂ ਗਾਂ ਨੂੰ ਚੋਟਾਂ ਪੈਂਦੇ ਨੇ, ਮੈਨੂੰ ਪੈ ਰਹੀਆਂ। ਉਹ ਗਾਂ ਤੇ ਚੋਟਾਂ ਲੋਕ ਮਾਰਦੇ, ਮੈਨੂੰ ਕੌਣ ਮਾਰਦਾ? ਵਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾੜੀਆਂ ਆਦਤਾਂ ਕੁੱਟ ਰਹੀਆਂ ਨੇ ਮੇਰੀਆਂ। ਰੋਜ਼ ਜਿਹੜੀਆਂ ਕੁੱਖਾਂ ਸੇਕਦੀਆਂ ਨੇ ਮੇਰੇ, ਰੋਜ਼ ਆਪਣੇ ਹੀ ਬੰਦੇ ਕੀਤੇ ਹੋਏ ਡਿਸੀਜ਼ਨ, ਆਪੇ ਆਪਣੇ ਹੀ ਚੁੱਕੇ ਹੋਏ ਕਦਮ ਜਿਹੜੇ ਨੇ, ਉਹ ਬੰਦੇ ਨੂੰ ਲੇਟਰ ਸੁੰਦਰ ਦੁਖੀ ਕਰਦੇ, ਉਹ ਪੀੜਾ ਮਹਿਸੂਸ ਕਰਾਉਂਦੇ। ਸਾਹਿਬ ਉਹਦਾ ਜ਼ਿਕਰ ਕਰਦੇ, ਤੇਨ ਦੁੱਧ ਹੈ ਤੇ ਬਾਹਰੀ, ਕਿਤੇ ਨਾ ਆਵੇ ਕਾਮ, ਉਹਨੂੰ ਕੋਈ ਪੱਲੇ ਨਹੀਂ ਬਣਦਾ। ਜਲਬਿਨ ਸਾਖ ਨੂੰ ਮਿਲਾਵਤੀ, ਸਾਖ ਬਨਸਪਤੀ ਨੂੰ ਕਿਹਾ ਗਿਆ, ਫਸਲ ਨੂੰ ਖਾਸ ਕਰਕੇ, ਜਲਬਿਨ ਸਾਖ ਨੂੰ ਮਿਲਾਵਤੀ। ਇਹ ਤੇ ਹੈ ਕਿ ਪੰਜਾਬ ਦੇ ਵਿੱਚ ਗ੍ਰੀਨ ਰੈਵੋਲਿਊਸ਼ਨ ਆ ਗਿਆ, ਉਹਦੇ ਨਾਲ ਹੋਇਆ ਇਹ, ਯੂਰੀਆ ਖਾਦ ਆ ਗਏ, ਨਾਈਟ੍ਰੋਜਨ, ਅਤੇ ਪਿੰਡ ਪਿੰਡ ਪੰਬੀਆਂ ਲੱਗ ਗਈਆਂ, ਲੋਕਾਂ ਕਹਿ ਲਿਆ ਮੌਜ ਬਣ ਗਈ। ਗੱਲ ਹੀ ਕੁਝ ਨਹੀਂ, ਹੁਣ ਤੱਕ ਤਾਂ ਐਵੇਂ ਤੁਰੇ ਫਿਰੇ, ਐਵੇਂ ਦੱਸੋ ਦੱਸੋ, ਐਵੇਂ ਇਸੇ ਤਰੀਕੇ ਨਾਲ ਜਿਹੜਾ ਭਾਰ ਢੋਂਦੇ ਰਹੇ। ਸਾਡੇ ਪੁਰਖਿਆਂ ਦੀ ਅਕਲ ਹੀ ਨਹੀਂ ਸੀ ਖੇਤੀ ਕਰਨ ਦੀ, ਖੇਤੀ ਕਰਨ ਦੀ ਅਕਲ ਹੁਣ ਆਈ ਹੈ। ਝੋਨੇ ਦੀਆਂ ਦੋ ਫਸਲਾਂ ਵੱਢੋ ਸਾਲ ਦੀਆਂ, ਇੱਕ ਕਣਕ ਦੀ ਫਸਲ ਬੀਜੋ, ਜਾਂ ਦੋ ਜਿਹੜੀਆਂ ਨੇ, ਇੱਕ ਕਣਕ ਦੀ ਫਸਲ ਬੀਜ ਕੇ ਫਿਰ ਆਲੂ ਬੀਜੋ, ਫਿਰ ਕਣਕ ਬੀਜੋ, ਇਸ ਤਰੀਕੇ ਨਾਲ ਪੰਜ ਪੰਜ ਚਾਰ ਚਾਰ ਫਸਲਾਂ ਕੱਢੋ ਸਾਲ ਦੀਆਂ, ਅਮੀਰ ਹੀ ਅਮੀਰ ਹੋ ਜਾਓ। ਅਮੀਰ ਤਾਂ ਕੋਈ ਨਹੀਂ ਹੋਇਆ, ਰੀਜ਼ਨ ਇਹ ਹੈ ਅਮੀਰ ਤਾਂ ਹੁੰਦਾ ਜੇ ਮੰਡੀਕਰਨ ਸਹੀ ਹੁੰਦਾ, ਜੇ ਸਿਸਟਮ ਨਿਜ਼ਾਮ ਸਹੀ ਹੁੰਦਾ ਸਭ ਕੁਝ। ਹੋਇਆ ਇਹ ਨੁਕਸਾਨ ਇੰਨਾ ਵੱਡਾ ਕਰ ਲਿਆ, ਜਿਹੜਾ ਹੁਣ ਧਰਤੀ ਦੇ ਹੇਠ ਪਾਣੀ ਸੀਗਾ, ਹਜ਼ਾਰਾਂ ਲੱਖਾਂ ਸਾਲਾਂ ਤੋਂ ਇਕੱਠਾ ਹੋਇਆ ਸੀ ਦੌਲਤ ਖਜ਼ਾਨਾ, ਉਹ 20-30 ਸਾਲਾਂ ਦੇ ਵਿੱਚ ਸਾਰਾ ਗਵਾ ਦਿੱਤਾ, ਮੁੜ ਕੇ ਮਿਲਣੇ ਨਹੀਂ ਕਦੇ। ਤੁਸੀਂ ਅੰਦਾਜ਼ਾ ਲਾਓ, ਉਹ ਉਸ ਲੈਵਲ 'ਤੇ ਪਾਣੀ ਮਿਲੇਗਾ, ਇੰਨਾ ਮਿੱਠਾ ਪਾਣੀ ਤੇ ਇੰਨਾ ਵਧੀਆ, ਅਤੇ ਉਹ ਪੂਰਾ ਖਜ਼ਾਨਾ ਭਰਿਆ ਹੋਇਆ। ਲੋਕਾਂ ਕਹਿੰਦੇ ਕਿਹੜੀ ਗੱਲ ਹੈ, ਬੰਬੀ ਲਾਓ ਤੇ ਪਾਣੀ ਕੱਢੋ, ਦੋ ਲਾਓ ਝੋਨੇ ਦੀਆਂ ਫਸਲਾਂ, ਚਾਰ ਲਾਓ ਕੀ ਫਰਕ ਪੈਣਾ, ਕਿਸੇ ਨੇ ਸਮਝਾਇਆ ਹੀ ਨਹੀਂ। ਇਹਦੇ ਮੁਕਾਬਲੇ ਗੁਰੂ ਸਾਹਿਬ ਦੀ ਅਪਰੋਚ ਦੇਖੋ ਕੈਸੀ ਹੈ। ਤਰਨ ਤਾਰਨ ਵੱਡਾ ਤਲਾਅ ਤੁਸੀਂ ਆਪ ਦੇਖਦੇ ਹੋ, ਇਸ ਤਲਾਅ ਦੇ ਬਾਰੇ ਜੋ ਪੜ੍ਹਨ ਵਿੱਚ ਆਉਂਦਾ ਹੈ ਉਹ ਇਹ ਹੈ ਕਿ ਜਿਵੇਂ ਦਰਬਾਰ ਸਾਹਿਬ ਵਾਲਾ ਤਲਾਅ ਸੀਗਾ, ਇਹਦੇ ਵਾਸਤੇ ਬਕਾਇਦਾ ਖੂਹ ਵੀ ਖੋਦਿਆ ਗਿਆ ਪਾਣੀ ਭਰਨ ਵਾਸਤੇ, ਇਹਦੇ ਤੋਂ ਬਿਨਾਂ ਨਹਿਰ ਤੋਂ ਵੀ ਜਿਹੜੀ ਹੈ ਇੱਕ ਉਹ ਲਿਆਂਦਾ ਗਿਆ ਚੋ, ਇਹਦੇ 'ਚ ਪਾ ਕੇ ਇਹਨੂੰ ਪਾਣੀ ਨਾਲ ਜਿਹੜਾ ਭਰਿਆ ਜਾ ਸਕੇ। ਤਰਨ ਤਾਰਨ ਵਾਲੇ ਤਲਾਅ ਨੂੰ ਭਰਨ ਵਾਸਤੇ ਕੋਈ ਜਿਹੜਾ ਹੈ ਖੂਹ ਵਗੈਰਾ ਬੌਲੀ ਵਗੈਰਾ ਨਹੀਂ ਸੀ ਖੁਦਵਾਈ ਗਈ, ਇਹ ਬਰਸਾਤ ਦਾ ਪਾਣੀ ਭਰਦਾ ਸੀਗਾ। ਇਹ ਬੁਨਿਆਦੀ ਤੌਰ 'ਤੇ ਆਟੋ ਇੰਜੈਕਟਰ ਸੀਗਾ ਜਿਹੜਾ ਧਰਤੀ ਦੇ ਪਾਣੀ ਨੂੰ ਇੰਜੈਕਟ ਕਰਦਾ ਸੀ। ਗੁਰੂ ਮਹਾਰਾਜ ਵੇਖ ਰਹੇ ਸਨ ਕਿ ਸਾਲਾਂ ਦੇ ਸਾਲ ਇੱਥੇ ਜਿਹੜਾ ਡਰਾਊਟ ਫੈਲਦਾ, ਸੁੱਕਾ ਫੈਲਦਾ, ਖੂਹ ਖੁੱਦ ਰਹੇ ਨੇ, ਖੂਹਾਂ ਦੇ ਨਾਲ ਪਾਣੀ ਨਿਕਲੇਗਾ, ਜਿੰਨਾ ਨਿਕਲੇਗਾ ਉਹਨਾਂ ਵਾਪਸ ਪਾਓ, ਸਿੰਪਲ ਗੱਲ ਹੈ। ਦੇਖੋ ਨਾ, ਬੈਂਕਿੰਗ ਸਿਸਟਮ ਹੈ। ਸਪੋਜ਼ ਕਰੋ, ਭਗਤ ਪੂਰਨ ਸਿੰਘ ਲੋਕਾਂ ਨੂੰ ਚੰਗਾ ਨਹੀਂ ਸੀ ਲੱਗਦਾ ਜਦੋਂ ਲਿਖਦਾ ਸੀ, ਉਹਦੇ 1950 ਦੇ ਵਿੱਚ 55 ਦੇ ਵਿੱਚ ਲਿਖੇ ਪੈਂਫਲੇਟ ਪੜ੍ਹੋ, ਰੱਦੀ ਦੇ ਪੇਪਰਾਂ ਦੇ ਉੱਤੇ ਲੋਕ ਪਾਗਲ ਆਦਮੀ ਹੈ। ਅੱਜ ਤੁਸੀਂ ਦੇਖੋ ਜਿਹੜੇ ਵੱਡੇ ਵੱਡੇ ਇਨਵਾਇਰਮੈਂਟਲਿਸਟ ਨੇ, ਉਹ ਬੰਦੇ ਜਦੋਂ ਉਹਨੂੰ ਪੜ੍ਹਦੇ ਨੇ ਸਲਿਊਟ ਕਰਦੇ ਨੇ, ਕਿਆ ਅਕਲ ਸੀ ਬੰਦੇ ਨੂੰ। ਉਹ ਬੰਦਾ 50ਵਿਆਂ ਦੇ ਵਿੱਚ ਰੌਲਾ ਪਾ ਰਿਹਾ ਡੈਮ ਨਾ ਬੰਨੋ, ਉੱਥੇ ਜਿਹੜਾ ਡੈਮ ਬੰਨਿਆ ਜਾ ਰਿਹਾ ਸੀਗਾ, ਉਹ ਕਹਿੰਦੇ ਇਹਨੂੰ ਕਮਲੇ ਨੂੰ ਕੀ ਪਤਾ, ਇਹ ਲੋਕਾਂ ਤੋਂ 10-10-20 ਰੁਪਈਏ ਮੰਗਦਾ ਕਰਦਾ, ਇਹਨੂੰ ਕੀ ਪਤਾ ਅਮੀਰੀ ਕੀ ਹੁੰਦੀ, ਪ੍ਰੋਸਪੈਰਿਟੀ ਕਿਸ ਨੂੰ ਕਹਿੰਦੇ ਨੇ, ਤਰੱਕੀ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ। ਅਸੀਂ ਤੇ ਇੱਕ ਨਵਾਂ ਸਮਾਜ ਸਿਰਜਾਂਗੇ, ਬਿਜਲੀ ਬਣਾਵਾਂਗੇ, ਬਹੁਤ ਕੁਝ ਇੱਥੇ ਜਿਹੜਾ ਉਹਦਾ ਨਹਿਰਾਂ ਕੱਢ ਦੇਵਾਂਗੇ, ਸਾਰਾ ਕੁਝ ਕਰਾਂਗੇ। ਉਹਨੇ ਜਿਹੜੀ ਐਗਜ਼ਾਮਪਲ ਕੀਤੀ ਨਾ, ਇੰਨੀ ਯੂਨੀਕ ਹੈ, ਅੱਜ ਵੀ ਓਨੀ ਹੀ ਉਮਦਾ ਜਿੰਨੀ ਅੱਜ ਤੋਂ 50 ਸਾਲ ਪਹਿਲਾਂ ਸੀ। ਉਹ ਕਹਿੰਦੇ ਨੇ ਦੇਖੋ ਤੁਹਾਡਾ ਇੱਕ ਬੈਂਕ ਅਕਾਊਂਟ ਹੈ, ਸਾਡਾ ਸਾਰਿਆਂ ਦਾ ਇੱਕ ਇੱਕ ਬੈਂਕ ਅਕਾਊਂਟ ਬੈਂਕ 'ਚ ਬਣਿਆ ਹੈ, ਬਹੁਤਿਆਂ ਦੀ ਸੈਲਰੀ ਸਿੱਧੀ ਬੈਂਕ ਅਕਾਊਂਟ 'ਤੇ ਜਾਂਦੀ ਹੈ, ਅਸੀਂ ਬਾਅਦ ਦੇ ਵਿੱਚ ਚੈੱਕ ਕੱਟ ਕੇ ਜਾਂ ਕੈਸ਼ ਉੱਥੋਂ ਕਢਾ ਕੇ ਜਾਂ ਰਬੜ ਮਨੀ ਯੂਜ਼ ਕਰਕੇ ਉਹਦੇ 'ਚੋਂ ਜਿਹੜਾ ਲਗਾਤਾਰ ਥੋੜ੍ਹੀ ਥੋੜ੍ਹੀ ਮਨੀ ਜਿਹੜੀ ਹੈ ਵਿਦਡਰਾਅ ਕਰੀ ਜਾਂਦੇ ਹਾਂ ਆਪਣੇ ਯੂਜ਼ਸ ਦੇ ਮੁਤਾਬਕ। ਹੋਏ ਇਹ ਕਿ ਮੈਂ ਦੇਖਾਂ ਵੀ ਬੈਂਕ ਦਾ ਅਕਾਊਂਟ ਆ, ਇਹਦੇ 'ਚੋਂ ਪੈਸੇ ਕਢਾਈ ਜਾਂਦੇ, ਦੂਜੇ ਪਾਸੇ ਜਿਹੜੀ ਮੇਰੀ ਇਨਕਮ ਉਹਦੇ ਵਿੱਚ ਜਾਂਦੀ ਹੈ ਜਾਂ ਜਿਹੜਾ ਚੈੱਕ ਜਾਂਦਾ ਹੈ ਉਹਨੂੰ ਵੀ ਕੈਸ਼ ਹੱਥ ਨਾਲ ਫੜੀ ਜਾਵਾਂ, ਵੀ ਉਹ ਚੈੱਕ ਮੈਨੂੰ ਸਿੱਧਾ ਦੇ ਦਿਓ, ਪੇ ਕਰ ਦਿਓ, ਅਤੇ ਬੈਂਕ 'ਚੋਂ ਆਪ ਚੈੱਕ ਕੱਟ ਕੱਟ ਕੇ ਦੇਈ ਜਾਵਾਂ। ਕਿੰਨੇ ਕੁ ਦਿਨ, 10 ਦਿਨ, 20 ਦਿਨ, 15 ਦਿਨਾਂ ਬਾਅਦ ਬੈਂਕ ਦੀ ਚਿੱਠੀ ਆ ਜਾਏਗੀ ਵੀ ਨੋ ਮੋਰ, ਬੈਂਕ ਖਾਲੀ, ਬੈਂਕ ਕਰਪਟ ਹੋ ਗਿਆ, ਕਿਉਂਕਿ ਤੂੰ ਪਿੱਛੋਂ ਇਨਕਮ ਆਉਣ ਨਹੀਂ ਦਿੱਤੀ, ਅੱਗੋਂ ਤੂੰ ਕਢਾਈ ਜਾ ਰਿਹਾ ਹੈ। ਇੱਕ ਸਾਈਕਲ ਸੀ ਕੁਦਰਤ ਦਾ, ਤੁਸੀਂ ਕੁਝ ਲੈ ਰਹੇ ਹੋ ਨਾਲ ਦੀ ਨਾਲ ਪਾਓ, ਤੁਹਾਡਾ ਹੀ ਖਜ਼ਾਨਾ, ਤੁਹਾਡਾ ਬੈਂਕ ਅਕਾਊਂਟ ਆ, ਤੁਸੀਂ ਕੱਢੀ ਜਾਓਗੇ, ਪਾਓਗੇ ਨਹੀਂ, ਅਲਟੀਮੇਟਲੀ ਬੈਂਕ ਖਾਲੀ ਹੋ ਜਾਏਗਾ। ਐਗਜੈਕਟਲੀ ਬੈਂਕ ਖਾਲੀ ਹੋ ਗਿਆ ਪਾਣੀ ਦਾ, ਆਹ ਹਾਲਤ ਬਣੀ।
ਉਹ ਪਾਣੀ ਡੱਕ ਲਿਆ ਪਿੱਛੇ, ਉਹ ਪਾਣੀ ਪ੍ਰੋਪਰ ਵੇਦ ਨਾਲ ਰਹਿਣ ਨਹੀਂ ਦਿੱਤਾ ਕਿਉਂਕਿ ਪਾਣੀ ਜਾ ਕੇ ਇਹਦੇ ਸਮੁੰਦਰ 'ਚ ਜਾ ਕੇ ਪੈ ਜਾਂਦਾ, ਬੇਕਾਰ ਚਲਾ ਜਾਂਦਾ ਪਾਣੀ, ਬੇਕਾਰ ਕਿੱਥੇ ਜਾਂਦਾ ਸੀਗਾ, ਪਾਣੀ ਹੌਲੀ ਹੌਲੀ ਜ਼ਮੀਨ 'ਚ ਰਸੀ ਜਾਂਦਾ ਸੀ, ਉਹ ਲਗਾਤਾਰ ਖਜ਼ਾਨਾ ਭਰੀ ਜਾ ਰਿਹਾ ਸੀਗਾ। ਹੁਣ ਹੋਇਆ ਇਹ ਪਾਣੀ ਦਾ ਪੱਧਰ ਜਿਹੜਾ ਬਹੁਤ ਥੱਲੇ ਚਲਾ ਗਿਆ, ਥੱਲੇ ਜਾਣ ਦੇ ਨਾਲ ਜਿਹੜਾ ਮਿੱਟੀ ਦੇ ਵਿੱਚ ਯੂਰੇਨੀਅਮ ਲੈਵਲ ਸੀਗਾ, ਜਿਹਦੇ ਨਾਲ ਕੈਂਸਰ ਬਹੁਤ ਜ਼ਿਆਦਾ ਪੈਦਾ ਹੋ ਰਿਹਾ, ਮਿੱਟੀ ਦਾ ਜਿਹੜਾ ਖਾਸ ਕਰਕੇ ਕੈਮੀਕਲ ਸੀਗੇ ਉਹਨਾਂ 'ਚ ਇੰਬੈਲੈਂਸਮੈਂਟ ਆ ਗਈ, ਉਹ ਬੈਲੈਂਸ ਵਿਗੜ ਗਿਆ, ਉਹਦੇ ਸਦਕਾ ਹੁਣ ਹਰ ਚੀਜ਼ ਹੀ ਉੱਥੇ ਜਿਹੜੀ ਹੈ ਪੋਲਿਊਟ ਹੋ ਗਈ, ਹਰ ਚੀਜ਼ ਜਿਹੜੀ ਹੈ ਉਹਦੇ ਵਿੱਚ ਕੈਂਸਰ ਪੈਦਾ ਕਰਨ ਦੀ ਹੁਣ ਬਦਲੋ ਕਿ ਕਹਿੰਦੇ ਵੀ ਪਿੰਡ ਦੇ ਵਿੱਚ ਨਾ ਹੁਣ ਸਰਕਾਰ ਨੇ ਟੂਲ ਲਾ ਤਾ, ਪਾਣੀ ਪਿਓਰ ਹੋ ਕੇ ਆਉਂਦਾ, ਹੁਣ ਕੈਂਸਰ ਨਹੀਂ ਹੋਏਗਾ। ਕਮਹਾਲ ਜਿਹੜੀ ਸਬਜ਼ੀ ਪੈਦਾ ਹੋ ਰਹੀ ਉਹ ਕਿੱਥੋਂ ਹੋ ਰਹੀ ਪੈਦਾ, ਜਿਹੜੀ ਕਣਕ ਪੈਦਾ ਹੋ ਰਹੀ ਹੈ, ਜਿਹੜਾ ਖਾਸ ਕਰਕੇ ਝੋਨਾ ਪੈਦਾ ਹੋ ਰਿਹਾ, ਜੋ ਲੋਕ ਖਾ ਰਹੇ ਨੇ, ਜੋ ਸਾਰੀ ਚੀਜ਼ ਸਾਰਾ ਕਾਸਾ ਹੀ ਜਿਹੜਾ ਹੈ ਉਹ ਇਸ ਲੈਵਲ 'ਤੇ ਪੋਲਿਊਟ ਕਰ ਦਿੱਤਾ ਗਿਆ। ਬੇਨਤੀ ਇਹ ਕਰਨ ਲੱਗਾ ਸੀਗਾ ਕਿ ਬਹੁਤੀ ਫਸਲ ਜਿਹੜੀ ਹੈ ਪਾਣੀ 'ਤੇ ਬਾਰਿਸ਼ ਦੇ ਪਾਣੀ 'ਤੇ ਪੈਦਾ ਹੁੰਦੀ ਸੀ, ਇਹਨਾਂ ਮੁਲਕ ਨੇ ਦੇਖ ਲਓ ਤੁਸੀਂ ਬਾਰਿਸ਼ ਦੇ ਪਾਣੀ ਵਾਲੀ ਪੈਦਾ, ਚਲੋ ਵੈਟ ਸੋਲ ਹੈ ਥੋੜ੍ਹੀ ਵੱਧ ਬਾਰਿਸ਼ ਪੈਂਦੀ ਹੈ, ਉੱਥੇ ਵੀ ਹੈ ਪਾਣੀ ਬਰਸਾਤੀ ਪਾਣੀ ਦੇ ਨਾਲ ਬਹੁਤ ਸੋਹਣਾ ਪੈਦਾ ਹੁੰਦਾ ਸੀ, ਗਾਹ ਥੋੜ੍ਹੀ ਬਹੁਤੀ ਲੋੜ ਪਏ ਉਸ ਰੂਪ ਦੇ ਵਿੱਚ ਪਾਣੀ ਛਿੰਜਣ 'ਤੇ ਜ਼ੋਰ ਲਾਇਆ ਜਾਂਦਾ, ਇੱਥੇ ਪਾਣੀ ਖੇਤ ਨੂੰ ਸਿੱਧਾ ਲਾਉਣ 'ਤੇ ਜ਼ੋਰ ਨਹੀਂ ਦਿੱਤਾ ਜਾਂਦਾ, ਇਹਨਾਂ ਨੂੰ ਪਤਾ ਹੈ ਖਜ਼ਾਨਾ ਹੈ, ਵੇਸਟ ਨਹੀਂ ਕਰਨਾ ਇਸ ਰੂਪ ਦੇ ਵਿੱਚ। ਪੁਰਾਣੇ ਸਮੇਂ ਇਹ ਸੀਗਾ ਕਿ ਬਾਰਿਸ਼ ਪੈਂਦੀ ਸੀ ਫਸਲ ਹੁੰਦੀ ਸੀ, ਮਹਾਰਾਜ ਨੇ ਇੱਥੇ ਜਿਹੜਾ ਜ਼ਿਕਰ ਕੀਤਾ ਜਲਬਿਨ ਸਾਫ ਕੁਮਲਾ ਦਿੱਤੀ, ਬੜੀ ਸੋਹਣੀ ਫਸਲ ਬੀਜੀ, ਕਿਸੇ ਬੜਾ ਸੋਹਣਾ ਬੀਜ ਪਾ ਕੇ, ਬੜੀ ਵਧੀਆ ਖਾਦ ਪਾ ਕੇ, ਅਤੇ ਫਸਲ ਤੋਂ ਆਸ ਕਰੀ ਕਿ ਇਹ ਮੇਰੀ ਜਿਹੜੀ ਜੇਬ ਭਰੇਗੀ, ਪਰ ਮਹਾਰਾਜ ਕਿਤੇ ਜੇਬ ਭਰ ਨਾ ਸਕੀ, ਕਿਉਂ? ਕਿਉਂਕਿ ਉਹ ਜਲ ਤੋਂ ਬਿਨਾਂ ਪਾਣੀ ਦੀਆਂ ਚਾਰ ਬੂੰਦਾਂ ਉਹਦੇ ਉੱਤੇ ਨਹੀਂ ਆ ਕੇ ਡਿੱਗੀਆਂ, ਉਸਦੇ 'ਚ ਸੰਭਾਵਨਾ ਸੀ ਬੜਾ ਅੰਨਦਾਣਾ ਪੈਦਾ ਕਰੇਗੀ, ਉਹ ਫਸਲ ਐਜ਼ ਇਟ ਇਜ਼ ਹੋਣ ਦੇ ਬਾਵਜੂਦ ਜਿਹੜੀ ਹੈ ਉਹ ਸੜ ਕੇ ਸਵਾਹ ਹੋ ਗਈ। ਇਹ ਵੀ ਸਾਡੇ ਜੀਵਨ ਦੇ ਵਿੱਚ ਹੈ, ਸਾਡੇ ਜੀਵਨ ਵਿੱਚ ਸਰਮਾਇਆ ਹੋਏ, ਦੌਲਤ ਹੋਏ, ਸਭ ਕੁਝ ਹੋਏ, ਪਰ ਜੇ ਰੱਬ ਦੇ ਨਾਮ ਦੀ ਬਖਸ਼ਿਸ਼ ਨਹੀਂ ਨਾ, ਮਹਾਰਾਜ ਕਹਿੰਦੇ ਜਿਵੇਂ ਫਸਲ ਸੜ ਜਾਂਦੀ ਸਾਡਾ ਜੀਵਨ ਐਵੇਂ ਸੜ ਜਾਂਦਾ। ਇੱਥੇ ਜ਼ਿਕਰ ਆਇਆ ਜਲਬਿਨ ਸਾਫ ਕੁਮਲਾਵਤੀ ਉਪਜੈ ਨਾ ਹੀ ਦਾਨ, ਜਿਵੇਂ ਉਹ ਦਮੜੇ ਦੇਣ ਤੋਂ ਵਿਰ ਵੀ ਰਹਿ ਜਾਂਦੀ, ਇਹਨ ਬਿਨ ਸਾਡੀ ਹਾਲਤ ਹੋ ਜਾਏਗੀ। ਹਰ ਨਾਮ ਨਾ ਮਿਲੀਏ ਸਾਜਨ ਹੈ ਕਤ ਪਾਈਏ ਬਿਸ਼ਰਾਮ, ਹਰ ਨਾਮ ਨਾ ਮਿਲੀਏ, ਨਾ ਪਤੀ ਨੂੰ ਕਿਹਾ ਜਾਂਦਾ ਹੈ। ਬਾਣੀ ਮਹਾਰਾਜ ਦੇ ਵਿੱਚ ਜਿਹੜੇ ਬਾਣੀਕਾਰ ਨੇ ਆਪਣੇ ਆਪ ਨੂੰ ਇਸਤਰੀ ਰੂਪ ਦੇ ਵਿੱਚ ਪ੍ਰੇਰਦੇ ਨੇ, ਉਸ ਰੂਪ ਵਿੱਚ ਬਿਆਨ ਕਰਦੇ ਨੇ, ਅਤੇ ਰੱਬ ਜੀ ਨੂੰ ਪਤੀ ਪਰਮੇਸ਼ਰ ਰੂਪ ਦੇ ਵਿੱਚ ਜਿਹੜਾ ਚਿਤਰਿਆ ਜਾਂਦਾ ਹੈ। ਸਾਹਿਬ ਨੇ ਜਿਹੜਾ ਇੱਥੇ ਬਾਤ ਕਹੀ ਹੈ ਹਰ ਨਾਮ ਨਾ ਮਿਲੀਏ ਸਾਜਨ ਹੈ, ਵੈਸੇ ਜਿਹੜਾ ਘਰ ਪਰਿਵਾਰ ਹੈ ਇਹਦੇ 'ਚ ਹਸਬੈਂਡ ਵਾਈਫ ਦੋਵਾਂ ਦੀ ਇੰਪੋਰਟੈਂਸ ਇੱਕ ਰੂਪ ਦੇ ਵਿੱਚ ਹੈ, ਇਸੇ ਕਰਕੇ ਬਾਣੀ ਨੇ ਉਸ ਅਹਿਸਾਸ ਨੂੰ ਸਾਡੇ ਸਾਹਮਣੇ ਰੱਖਿਆ। ਤੁਸੀਂ ਵਿਆਹ ਦੇ ਸਮੇਂ ਸ਼ਬਦ ਬਹੁਤ ਸਾਰੇ ਸੁਣਦੇ ਹੋ, ਕਦੀ ਵਕਤ ਬਣਿਆ ਤਾਂ ਉਹਦੀ ਵਿਵੇਚਨਾ ਕੀਤੀ ਜਾ ਸਕਦੀ, ਪਰ ਸਿੰਪਲ ਲੈਵਲ 'ਤੇ ਜੇ ਮੈਂ ਇੱਕ ਸਿਰਫ ਇਗਜ਼ਾਮਪਲ ਦੇਵਾਂ, ਅਸੀਂ ਵਾਕ ਪੜ੍ਹਦੇ ਹਾਂ, ਵਿਵਾਹ ਹੋਆ ਮੇਰੇ ਬਾਬੂਲਾ ਗੁਰਮੁਖੇ ਹਰ ਪਾਇਆ, ਗਿਆਨ ਅੰਧੇਰਾ ਕੱਟਿਆ, ਗੁਰਗਿਆਨ ਪ੍ਰਚੰਡ ਬੁਲਾਇਆ, ਉਹਦੇ ਜਿਹੜਾ ਸ਼ਬਦ ਆਇਆ ਹੈ ਵਿਵਾਹ ਹੋਆ ਮੇਰੇ ਬਾਬੂਲਾ ਗੁਰਮੁਖੇ ਹਰ ਪਾਇਆ, ਗੁਰਬਾਣੀ ਵਿਆਕਰਣ ਦੇ ਮੁਤਾਬਕ ਜਿੱਥੇ ਸਿੰਗੂਲਰ ਨਾਉਨ ਦੀ ਗੱਲ ਆਏਗੀ ਤੇ ਉਹਦੇ ਨਾਲ ਜੇ ਲਾਵਾਂ ਲੱਗਣੀਆਂ ਨੇ ਤੇ ਉੱਥੇ ਦੌਰਾਨ ਲੱਗੇਗੀ, ਸਿੰਗੂਲਰ ਇੱਕ ਦੀ ਗੱਲ ਕੀਤੀ ਗਈ, ਦੋ ਲਾਵਾਂ ਲਾਈਆਂ ਜਾਣਗੀਆਂ। ਜੇ ਉੱਥੇ ਸੋਚਿਆ ਜਾਏ ਨਾ ਵੀ ਜਿਹੜਾ ਲਾੜਾ ਬੈਠਾ ਲਾੜੇ ਨੂੰ ਗੁਰਮੁਖ ਕਿਹਾ ਗਿਆ ਕਿ ਉਹਦਾ ਵਿਆਹ ਹੋ ਰਿਹਾ, ਤਾਂ ਉਸ ਰੂਪ ਦੇ 'ਚ ਐਸੀ ਬਾਤ ਨਹੀਂ, ਉਹ 'ਚ ਕਿਹਾ ਵਿਵਾਹ ਹੋਵਾ ਮੇਰੇ ਬਾਬੂਲਾ ਗੁਰਮੁਖੇ, ਇੱਕ ਲਾਂ ਇੱਕ ਤੋਂ ਵੱਧ ਦੀ ਬਾਤ ਹੈ, ਭਾਵੇਂ ਹੈ ਦੋ ਗੁਰਮੁਖ ਸਖੀਆਂ ਨੇ ਰਲ ਕੇ ਹਰ ਨੂੰ ਪਾਉਣਾ ਹੈ, ਆਹ ਵਿਆਹ ਹੈ। ਵਿਆਹ ਦੇ ਮਾਇਨੇ ਸਿਰਫ ਤੇ ਸਿਰਫ ਫਿਜ਼ੀਕਲ ਲੈਵਲ ਤੇ ਨਹੀਂ ਹੈਗੇ, ਸਪਿਰਚੁਅਲ ਲੈਵਲ ਤੇ ਨੇ, ਦੋ ਜੀਆਂ ਨੇ, ਦੋ ਸਖੀਆਂ ਨੇ ਰਲ ਕੇ ਹਰ ਨੂੰ ਪਾਉਣਾ, ਇਸ ਵਾਸਤੇ ਸੰਬੰਧਾਂ ਨੇ ਚ ਬੱਚੇ ਨੇ, ਇਹੀ ਅਸਲ 'ਚ ਸਾਨੂੰ ਜਿਹੜੀ ਹੈ ਇੰਪਲੀਮੈਂਟੇਸ਼ਨ ਜੀਵਨ ਵਿੱਚ ਕਰਨੀ ਚਾਹੀਦੀ ਹੈ। ਇਹਨੂੰ ਸਾਹਿਬ ਨੇ ਹੋਰ ਫਿਰ ਇਗਜ਼ਾਮਪਲ ਕੀਤਾ ਬਾਣੀ 'ਚ, ਧੰਨ ਫਿਰ ਇਹ ਨਾ ਆਖੀਆਂ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਦੋ ਗਲਬੂਤ ਇੱਕ ਜੋਤ ਹੋ ਜਾਣ, ਇਹ ਰੂਪ ਦਿੱਤਾ ਗਿਆ ਇਸ ਤਰੀਕੇ ਦੇ ਨਾਲ। ਪਰ ਹਾਂ ਜਦੋਂ ਮਹਾਰਾਜ ਦੀ ਬਾਣੀ 'ਚ ਆਹ ਇਗਜ਼ਾਮਪਲਸ ਆਉਂਦੀਆਂ ਨੇ ਇਸ ਤਰੀਕੇ ਨਾਲ, ਇਹ ਪੰਜਾਬੀ ਸਮਾਜ ਦੀ ਇਗਜ਼ਾਮਪਲਸ ਨੇ, ਹੋਰ ਰੰਗ ਦੇਖੋ ਵੇਰਵੇ ਫਿਰ ਕਿਸੇ ਦਿਨ ਤੁਹਾਨੂੰ ਟੂਕ ਮਾਤਰ ਫਿਰ ਜ਼ਿਕਰ ਕਰਦੇ ਹਾਂ। ਜਿਹੜਾ ਕਲਚਰ ਹੁੰਦਾ ਨਾ, ਕਲਚਰ ਦੇ 'ਚ ਕਈ ਲੇਅਰਸ ਹੁੰਦੀਆਂ, ਕਈ ਵਾਰੀ ਇੱਕ ਕਲਚਰ ਸਪੈਕਟ੍ਰਮ ਆਫ ਕਲਚਰ ਹੁੰਦਾ, ਬਹੁਤ ਸਾਰੇ ਕਲਚਰ ਉਹਦੇ 'ਚ ਮਰਜ ਹੋਏ ਹੁੰਦੇ ਨੇ। ਜਿਹੜਾ ਸਾਡਾ ਕਲਚਰ ਹੈ ਇਹਦੀਆਂ ਕਈ ਲੇਅਰਸ ਨੇ, ਮੋਟੇ ਮੋਟੇ ਤੌਰ 'ਤੇ ਲਿਆ ਜਾਏ ਦੋ ਲੇਅਰਸ ਤੁਸੀਂ ਆਪ ਦੇਖ ਸਕਦੇ ਹੋ। ਵਨ ਇਜ਼ ਕਲਚਰ ਆਫ ਲੈਂਡ, ਜ਼ਮੀਨ ਦਾ ਸੱਭਿਆਚਾਰ ਜਿਹਨੂੰ ਅਸੀਂ ਪੰਜਾਬੀ ਸੱਭਿਆਚਾਰ ਕਹਿੰਦੇ ਹਾਂ, ਇਹ ਕੋਈ ਬਹੁਤ ਚੰਗਾ ਨਹੀਂ, ਜਿਹੜਾ ਪੰਜਾਬੀ ਜ਼ਮੀਨ ਵਿੱਚੋਂ ਪੈਦਾ ਹੋਇਆ ਹਜ਼ਾਰਾਂ ਸਾਲਾਂ ਦੇ ਵਿੱਚ, ਇਹਦੇ 'ਚ ਬਹੁਤ ਖਾਮੀਆਂ ਕਰੀਆਂ ਨੇ, ਇਹਦੇ ਵਿੱਚ ਇਸਤਰੀ ਦਾ ਦਰਜਾ ਬਹੁਤ ਨੀਵਾਂ ਹੈ, ਇਹਦੇ ਵਿੱਚ ਇਸਤਰੀ ਜ਼ਾਤ ਨੂੰ ਨਫ਼ਰਤ ਕੀਤੀ ਜਾਂਦੀ ਹੈ, ਧੀ ਦਾ ਆਉਣਾ ਚੰਗਾ ਨਹੀਂ ਮੰਨਿਆ ਜਾਂਦਾ, ਇਹਦੇ ਵਿੱਚੋਂ ਤਿਉਹਾਰ ਲੋਹੜੀ ਵਰਗੇ ਨਿਕਲੇ ਨੇ। ਇਹ ਉਹ ਚੀਜ਼ ਹੈ ਜਿਹਨੇ ਇਸਤਰੀ ਨੂੰ ਪੱਥਰ ਨੂੰ ਪਿਆਰ ਕੀਤਾ, ਜਿਹਨੂੰ ਕਿਹਾ ਗਿਆ ਕਿ ਇਹ ਬੱਚੀ ਜਿਹੜੀ ਹੈ ਇਹ ਸਿਰਫ ਲੈਣ ਹੀ ਆਈ ਹੈ, ਇਹ ਨੁਕਸਾਨ ਦਾ ਸਬੱਬ ਹੈ,
ਇਹਦੇ ਨਾਲ ਨਾਲ ਇੱਕ ਕਲਚਰ ਹੋਰ ਡਿਵੈਲਪ ਹੋਇਆ ਜਿਹੜਾ ਗੁਰੂ ਮਹਾਰਾਜ ਨੇ ਡਿਵੈਲਪ ਕੀਤਾ, ਇਹ ਕਲਚਰ ਆਫ ਥੌਟ ਆ, ਵਿਚਾਰ ਦੇ ਵਿੱਚੋਂ ਸੱਭਿਆਚਾਰ ਪੈਦਾ ਹੋਇਆ। ਉਹਦੇ ਵਿੱਚ ਬੱਚੀ ਨੂੰ ਬੜਾ ਪਿਆਰ ਕੀਤਾ ਜਾਂਦਾ। ਬਾਬਾ ਨਾਨਕ ਆਪ ਅਸਲ ਵਿੱਚ ਆਪਣੀ ਭੈਣ ਦੇ ਵਿੱਚ ਆਪਣੇ ਜਾਨ ਪ੍ਰਾਣ ਟਿਕਾ ਕੇ ਬੈਠਾ, ਉਹਦੇ ਮਗਰ ਹੀ ਤੁਰ ਜਾਂਦਾ, ਉਹਦੇ ਗ੍ਰਾਂ ਜਾ ਕੇ ਰਹਿੰਦਾ, ਉਹਦੇ ਨਾਲ 14 ਸਾਲ, ਇੰਨਾ ਸਨੇਹ, ਇੰਨਾ ਪਿਆਰ। ਇੱਕ ਨਵਾਂ ਕਲਚਰ ਹੈ ਜਿਹਨੇ ਇਸ ਰੂਪ ਵਿੱਚ ਲੈ ਕੇ ਆਉਂਦਾ, ਜਿੱਥੇ ਬੀਬੀ ਅਮਰੋ ਆਪਣੇ ਚਾਚੇ ਸਹੁਰੇ ਨੂੰ ਆਪਣੇ ਪਿਤਾ ਕੋਲ ਲਿਆ ਕੇ ਇੰਟਰੋਡਿਊਸ ਕਰਦੀ ਹੈ। ਅੰਦਾਜ਼ਾ ਲਾਓ ਕਿੰਨਾ ਰੁਤਬਾ ਹੋਏਗਾ ਉਹਦਾ ਸਹੁਰੇ ਦੇ ਪੇਕੇ ਪਰਿਵਾਰ ਦੇ ਵਿੱਚ। ਤੁਸੀਂ ਅੰਦਾਜ਼ਾ ਲਾਓ ਬੀਬੀ ਭਾਨੀ ਕਿਸ ਰੁਤਬੇ ਦੀ ਮਾਲਕ ਹੋਏਗੀ। ਉਹ ਬਾਬਾ ਅਮਰਦਾਸ ਮਹਾਰਾਜ ਹਰ ਗੱਲ ਨਾਲ ਸਾਂਝੀ ਆ ਕੇ ਕਰਦੇ ਨੇ। ਅੰਦਾਜ਼ਾ ਲਾਓ ਮਾਤਾ ਗੰਗਾ ਦਾ ਰੋਲ ਕਿੱਡਾ ਹੁੰਦਾ ਹੋਏਗਾ। ਤੁਸੀਂ ਦੇਖੋ ਤਾਂ ਸਹੀ, ਬੀਬੀ ਵੀਰੋ ਦਾ ਵਿਆਹ, ਗੁਰੂ ਹਰਗੋਬਿੰਦ ਮਹਾਰਾਜ ਦੇ ਚਾਰ ਸਾਹਿਬਜ਼ਾਦੇ, ਕਿਸੇ ਦੇ ਵਿਆਹ ਦਾ ਜ਼ਿਕਰ ਨਹੀਂ ਗਾ, ਸਵਾਏ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਥੋੜ੍ਹਾ ਬਹੁਤਾ ਉਹ ਕੁਝ ਇਤਿਹਾਸਕ ਤੱਥਾਂ 'ਚ ਮਿਲਦਾ ਹੈ। ਬੀਬੀ ਵੀਰੋ ਦੇ ਵਿਆਹ ਦਾ ਲੰਮਾ ਚੌੜਾ ਇਤਿਹਾਸਕ ਦਸਤਾਵੇਜ਼ਾਂ 'ਚ ਜ਼ਿਕਰ ਹੈ। ਇੰਨਾ ਚਾਹ ਗੁਰੂ ਮਹਾਰਾਜ, ਮਾਤਾ ਗੁਜਰੀ ਦਾ, ਇਹ ਜਿਹੜੀਆਂ ਚੀਜ਼ਾਂ ਨੇ, ਇੱਥੋਂ ਪਤਾ ਲੱਗਦਾ ਹੈ ਇੱਕ ਨਵਾਂ ਸੱਭਿਆਚਾਰ ਗੁਰੂ ਮਹਾਰਾਜ ਨੇ ਉਹ ਕਹਿ ਰਿਹਾ। ਇਸ ਕਰਕੇ ਜਿਹੜਾ ਕਲਚਰ ਆਫ ਲੈਂਡ ਹੈ ਉਹ ਤੇ ਬਹੁਤੀ ਮਾਣ ਕਰਨ ਵਾਲੀ ਬਾਤ ਨਹੀਂ ਮਹਿਸੂਸ ਹੁੰਦੀ, ਜਿਹੜਾ ਕਲਚਰ ਆਫ ਥਾਟ ਹੈ ਬੜਾ ਹੁੰਦਾ ਹੈ। ਜਿਹੜਾ ਕਲਚਰ ਆਫ ਲੈਂਡ ਹੈ ਉਹਦੇ ਵਿੱਚ ਜਿਹੜੀ ਔਰਤ ਦੀ ਹੋਣੀ ਹੈ ਉਹਦੀ ਸਿਰ ਦੇ ਸਾਈ ਨਾਲ ਜੁੜੀ ਹੋਈ, ਉਹਦਾ ਕਾਰਜ ਸਤਿਕਾਰ ਹੈ। ਜਿਹਦਾ ਸਾਈ ਉਹਦਾ ਸਤਿਕਾਰ ਕਰਦਾ, ਜੇ ਉਹਦਾ ਸਾਈ ਉਹਦੇ ਆਖੇ ਲੱਗਦਾ, ਜੇ ਉਹਦਾ ਪਤੀ ਉਹਦੇ ਨਾਲ ਗੱਲਬਾਤ ਕਰਦਾ, ਜੇ ਉਹ ਉਹਦੇ ਹੱਕ ਦੇ ਵਿੱਚ ਪੁੱਗਦਾ ਤਾਂ ਫਿਰ ਸਾਰੇ ਸਤਿਕਾਰ ਕਰਦੇ ਨੇ। ਜੇ ਉਹਦਾ ਪਤੀ ਉਹਦੇ ਹੱਕ ਵਿੱਚ ਨਾ ਪੁੱਗਦੇ, ਦੁਆਈ ਰੱਬ ਦੀ ਕੋਈ ਉਹਨੂੰ ਕੌਡੀ ਤੇ ਨਹੀਂ ਜਾਣਦਾ। ਮਹਾਰਾਜ ਇਹਦਾ ਜ਼ਿਕਰ ਕਰਦੇ ਨੇ ਤੇ ਤੁਹਾਡੇ ਸਾਹਮਣੇ, ਤੁਸੀਂ ਪੰਜਾਬੀ ਸਮਾਜ ਹੰਢਾਇਆ, ਤੁਹਾਨੂੰ ਸਭ ਪਤਾ ਹੋਏਗਾ, ਅਹਿਸਾਸ ਹੋਏਗਾ ਇਸ ਚੀਜ਼ ਦਾ। ਜੇ ਕਿਤੇ ਸਿਰ ਦਾ ਸਾਈ ਗੁਜ਼ਰ ਜਾਏ ਫਿਰ ਉਸ ਔਰਤ ਦੀ ਕੀ ਹਾਲਤ ਹੁੰਦੀ ਹੈ? ਸਾਹਿਬ ਨੇ ਇਸੇ ਕਰਕੇ ਬਾਣੀ 'ਚ ਲਿਖਿਆ, ਤਿੱਤਰ ਵਸੈ ਸੁਹੇਲੜੀ ਜਿੱਤਰ ਸਾਥੀ ਨਾਲ। ਹਾਲਾਂਕਿ ਉਹ ਰੂਹ ਤੇ ਕਲਬੂਤ ਦੀ ਬਾਤ ਹੈ, ਪਰ ਐਗਜ਼ਾਮਪਲ ਪੰਜਾਬੀ ਸਮਾਜ ਦੇ ਵਿੱਚ ਔਰਤ ਤੇ ਮਰਦ ਦੀ ਉਸ ਰੂਪ ਵਿੱਚ ਦਿੱਤੀ ਜਿੱਥੇ ਔਰਤ ਪਤੀ ਤੋਂ ਵਿਰਵੇ ਰਹਿ ਜਾਂਦੀ ਹੈ, ਜਦੋਂ ਪਤੀ ਗੁਜ਼ਰ ਜਾਂਦਾ, ਦੂਰ ਹੋ ਜਾਂਦਾ, ਹੁੰਦਾ ਕੀ ਹੈ? ਤਿੱਚਰ ਵਸੈ ਸੁਹੇਲੜੀ ਜਿੱਤਰ ਸਾਥੀ ਨਾਲ, ਜਾਂ ਸਾਥੀ ਉੱਠੀ ਚੱਲਿਆ ਤਾਂ ਤਨ ਖਾਕੂ ਨਾਲ, ਉਹਦੀ ਮਿੱਟੀ ਦੀ ਪਾਇਆ ਨਹੀਂ ਰਹਿ ਜਾਂਦਾ। ਸਾਹਿਬ ਇੱਥੇ ਜ਼ਿਕਰ ਕਰਦੇ ਉਸ ਐਗਜ਼ਾਮਪਲ ਨੂੰ ਸਾਹਮਣੇ ਰੱਖ ਕੇ ਕਹਿਣ ਲੱਗੇ, ਇੱਥੇ ਹਰ ਨਾਮ ਨਾ ਮਿਲੀ ਹੈ ਸਾਜਨੈ ਕਤ ਪਾਈਏ ਵਿਸ਼ਰਾਮ। ਜੇ ਪਤੀ ਦਾ ਪਿਆਰ ਹੀ ਨਾ ਮਿਲਿਆ, ਉਸ ਉਹਦੇ ਪਿਆਰ ਤੋਂ ਦਾਮਨ ਵਿਰਵਾ ਰਹਿ ਗਿਆ, ਮਹਾਰਾਜ ਜੀ ਜੀਵਨ 'ਚ ਕਿੱਥੇ ਸਬਰ ਸੰਤੋਖ ਤੇ ਕਿੱਥੇ ਜਿਹੜੀ ਧੀਰਜਤਾਈ ਦੀ ਬਾਤ ਬਣੇਗੀ? ਕਤ ਪਾਈਏ ਵਿਸ਼ਰਾਮ ਜਿਤ ਕਰ ਹਰ ਕੰਤ ਨਾ ਪ੍ਰਗਟਈ। ਜਿਸ ਹਿਰਦੇ ਘਰ ਦੇ ਵਿੱਚ ਹਰੀ ਕੰਤ ਪ੍ਰਗਟ ਨਾ ਹੋਇਆ, ਉਹਦਾ ਪਿਆਰ ਸੁਨੇ ਨਾ ਆਇਆ, ਜਿਤ ਕਰ ਹਰ ਕੰਤ ਨਾ ਪ੍ਰਗਟੀ, ਪੱਠ ਨਗਰ ਸੇ ਗ੍ਰਾਮ। ਉਹ ਸਰੀਰ ਦੇ ਇੱਕ ਪਾਸੇ ਰਿਹਾ, ਉਹ ਘਰ ਤੇ ਉਹ ਜਿਹੜਾ ਰਹਿਣ ਵਾਲੀ ਥਾਂ ਹੈ, ਗ੍ਰਾਮ ਹੈ, ਮਹਾਰਾਜ ਕਹਿੰਦੇ ਉਹ ਵੀ ਜਿਹੜਾ ਹੈ ਪੱਠ ਪੈਣ ਦੇ ਯੋਗ ਹੈ, ਮੁਰਾਦ ਏ ਕਿ ਉੱਥੇ ਵੀ ਜਿਹੜਾ ਕਿਸੇ ਰੂਪ ਵਿੱਚ ਸੁੱਖ ਸ਼ਾਂਤੀ ਆ ਕੇ ਆਪਣਾ ਨਿਵਾਸ ਨਹੀਂ ਕਰੇਗੀ। ਸਰਬ ਸ਼ਿੰਗਾਰ ਤੰਬੋਲ ਰਸ, ਇਹ ਵੀ ਸ਼ਿੰਗਾਰਾਂ ਦੇ ਰੂਪ ਸਮੇਂ ਨਾਲ ਬਦਲਦੇ ਨੇ। ਕਲਚਰ ਕਈ ਰੂਪਾਂ 'ਚ ਚੇਂਜ ਹੁੰਦਾ, ਕਈ ਰੂਪਾਂ 'ਚ ਮਰਦਾ, ਕਈ ਰੂਪਾਂ 'ਚ ਪੈਦਾ ਹੁੰਦਾ ਹੈ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੱਖਰੇ ਕਿਸਮ ਦੀਆਂ ਇਤਰ ਫਲੇਰਾਂ, ਵੱਖਰੇ ਕਿਸਮ ਦੀ ਦਿੱਖ, ਫਿਜ਼ੀਕਲ ਅਪੀਰੈਂਸ, ਉਹਨੂੰ ਲੋਕ ਫੈਸ਼ਨੇਬਲ ਮੰਨਦੇ ਨੇ, ਪੁਰਾਣੇ ਸਮੇਂ ਕਿਸੇ ਹੋਰ ਰੂਪ ਵਿੱਚ ਮੰਨਦੇ ਸੀਗੇ। ਖਾਸ ਤੌਰ 'ਤੇ ਇਸਤਰੀਆਂ ਨੂੰ, ਕਿਉਂਕਿ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੀ ਦਿੱਖ ਸੀਗੀ, ਉਹਨਾਂ ਦੀ ਜਿਹੜੀ ਫਿਜ਼ੀਕਲ ਅਪੀਰੈਂਸ, ਜਿਹੜਾ ਉਹਨਾਂ ਦਾ ਰੂਪ ਰੰਗ ਹੁਸਨੀਅਤ ਸੀਗੀ, ਉਹਨੂੰ ਹੀ ਬਾਏ ਕੀਤਾ ਜਾਂਦਾ ਸੀਗਾ ਘਰਾਂ ਦੇ ਵਿੱਚ, ਉਹਨੂੰ ਹੀ ਮੁੱਖ ਰੂਪ ਵਿੱਚ ਜਿਹੜੀ ਹੈ ਤਰਜੀਹ ਦਿੱਤੀ ਜਾਂਦੀ ਸੀਗੀ। ਅਤੇ ਮਹਾਰਾਜ ਨੇ ਉਹਦੀ ਐਗਜ਼ਾਮਪਲ ਕੀਤੀ ਇੱਥੇ ਵੀ, ਲੱਖ ਸ਼ਿੰਗਾਰ ਹੋਣ, ਲੱਖ ਤੰਬੋਲ ਲਾਏ ਹੋਣ ਉਸਨੇ, ਪਰ ਜੇ ਪ੍ਰਭੂ ਜੇ ਉਹ ਪਤੀ ਦੇ ਜਿਹੜਾ ਹੈ ਉਹਦੇ ਪਿਆਰ ਦੀ ਪਾਤਰ ਨਾ ਬਣ ਸਕੇ ਤਾਂ ਸਭ ਬੇਕਾਰ ਹੈ। ਸਾਡੀ ਦੁਨੀਆਂ ਦੇ ਵਿੱਚ ਸਾਡੇ ਕੋਲ ਲੱਖ ਸਾਧਨ ਸੰਸਾਧਨ ਹੋਣ, ਪਰ ਜੇ ਅਸੀਂ ਇਖਲਾਕੀ ਤੌਰ 'ਤੇ ਗਿਰ ਗਏ, ਉਹਦੇ ਵਿੱਚ ਜਿਹੜੀ ਤਾਬ ਨਾ ਰਹੀ, ਰੱਬ ਦਾ ਭੈ ਭਾਵ ਨਾ ਰਿਹਾ, ਮਹਾਰਾਜ ਕਹਿੰਦੇ ਸਭ ਬੇਕਾਰ ਹੈ। ਉਹਨੂੰ ਸਭ ਜ਼ਿਕਰ ਕਰਦੇ ਇਹਦੇ ਅੰਦਰ, ਸਰਬ ਸ਼ਿੰਗਾਰ ਤੰਬੋਲ ਰਸਣ ਦੇ ਹੀ ਸਭ ਖਾਮ, ਪ੍ਰਭ ਸਵਾਮੀ ਕੰਤ ਵੀ ਹੋਣੀਆਂ ਮੀਤ ਸਜਣ ਸਭ ਜਾਮ। ਜਾਮ ਜਮਾਂ ਨੂੰ ਕਿਹਾ ਗਿਆ ਹੈ, ਜਮ ਕੌਣ ਹੁੰਦੇ ਨੇ? ਤੁਸੀਂ ਹੋਰ ਰੰਗ ਦੇਖੋ, ਜਿਵੇਂ ਇਹ ਰਿਸ਼ਤੇ ਦੀ ਬਾਤ ਹੀ ਕਰੀਏ ਪਤੀ ਪਤਨੀ ਦੇ, ਕਿਉਂਕਿ ਉਹਦੇ ਰੂਪ ਵਿੱਚ ਐਗਜ਼ਾਮਪਲ ਆ ਰਹੀ ਹੈ। ਕੋਈ ਇਸ਼ੂ ਆ ਜਾਂਦਾ ਹੈ, ਇਸ਼ੂ ਆਉਣਾ ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਰਿਲੇਸ਼ਨਸ਼ਿਪ ਦੇ ਵਿੱਚ ਕਿਸੇ ਲੈਵਲ 'ਤੇ ਕੌਨਫਲਿਕਸ਼ਨ ਕ੍ਰੀਏਟ ਹੋਣੀ, ਕਿਸੇ ਲੈਵਲ 'ਤੇ ਆਰਗੂਮੈਂਟ ਹੋਣਾ, ਕਿਸੇ ਲੈਵਲ 'ਤੇ ਇੱਕ ਦੂਜੇ ਦੇ ਨਾਲ ਨਾਰਾਜ਼ਗੀ, ਇਹ ਸਭ ਚੀਜ਼ਾਂ ਹੋਣੀਆਂ, ਇਹ ਜ਼ਰੂਰੀ ਨੇ। ਇਹਦੇ ਨਾਲ ਰਿਸ਼ਤੇ ਦੀ ਪਕਿਆਈ ਅਤੇ ਪਾਕੀਜ਼ਗੀ ਦਾ ਪਤਾ ਲੱਗਦਾ ਹੈ। ਇਹ ਬੜੀ ਬੜੀ ਡਾਢੀ ਚੀਜ਼ ਹੈ, ਮਗਰ ਹਾਂ ਜਦੋਂ ਉਹਨੂੰ ਸੁਲਝਾਉਣ ਵਾਸਤੇ ਕੋਈ ਤੀਸਰੀ ਧਿਰ ਉਹਦੇ 'ਚ ਜਿਹੜੀ ਹੈ ਉਹ ਇੰਟਰਫੇਅਰ ਕਰਦੀ ਹੈ, ਉਹਦੀ ਕੋਈ ਨਾ ਕੋਈ ਜਿਹੜੀ ਹੈ ਕਿਸੇ ਨਾ ਕਿਤੇ ਉਸ ਲੈਵਲ 'ਤੇ ਅਸੀਂ ਜਿਹੜੀ ਉਹਨਾਂ ਦੀ ਜਿਹੜੀ ਆਮਦ ਦੇਖਦੇ ਹਾਂ, ਉਹਦੇ ਨਾਲ ਉਹ ਰਿਸ਼ਤਾ ਜਿਹੜਾ ਸਹੀ ਰੂਪ ਦੇ 'ਚ ਆਪਣੀ ਥਾਂ ਨਹੀਂ ਲੈ ਪਾਉਂਦਾ।
साहब ने जिहड़ा इत्थे जिक्र किया है प्रभु स्वामी कंत विहूणिया जिस इस्त्री नूं प्रभु पति काल पुरख वाहिगुरु जी दा प्यार स्नेह ना मिलिया ते होर सज्जन मित्र आले दुआले जिहड़ा है विच उह इंटरफेयर कर रहे ने सब कहिंदे सब जमां दे बराबर ने बेकार उन्हां दे कोई मायने नहीं मुराद इहो ही है सही तरीके दे नाल तैनूं आत्मक तौर ते सकून रब दा नाम रहेगा उन्हों छड़ के जिधर मर्जी सजे खबे भजेगा अज नितनेम का टाइम अज साड़ी इबादत का टाइम बंदगी का टाइम टीवी दे स्क्रीन खा गई बंदा थोड़ा एंटरटेन करना है अपने आप में खुशी मिलेगी कोई खुशी नहीं मिलती दुखी होंगे बंदे बाद बल्कि ये ज्यादा खिलाव बद गया बंदे के जीवन के ये तो अगले पड़ा के जिस महफल तुम बैठे हो इस महफल का टाइम होर तरह दहफल खा गई हैं जिथे जिहड़ा है कुछ किस्म दल्लां वध हुंदियां ने पीना खाना होर तरह का हो गया सब उत्थे जाके लोग वध दुख जिहड़ा है वह एहसास दे अपने जीवन के सब जिक्र करते ये सब चीज़ें जमा दे मार दे बराबर ने जिनी छेती नूं रियलाइज कर लेगा उन्नी जल्दी तो बच जाएगा अगले वाक लिखिया नानक की बेनती आ कर कृपा दी जय नाम गुरु अर्जन साहब अपने ते बात टुका के कहिंदे रब जी इस नानक की भी बेनती है मेरे उत्ते बख्शिश कर कर कृपा दी जय नाम मैनू नाम की सौगात दे दे नाम की सौगात असल दे विच दो अखरां की सौगात नहीं रब जी दे पै भाव की सौगात है ऐसी सोच अंदर बन जाए कि तेरे एहसास विच रहां तेरे पै भाव विच रहां तेरे डर विच रहां तेरी याद विच रहां तेरे गुणा विच रहां तेरे नाल एक इखलाकी रिलेशनशिप बिल्ड कर लवां अंतरी लाइन इस पावन पदे दी हर मेलो स्वामी संग प्रभ जिसका नीचल ताम एहो जे रब जी नाल मुलाकात करा दे जिहड़ा नीचल ताम दा मालक है नीचल ताम मेरी जी वार बार सोच जी है वह किसी आइडियाज को या आइडियालॉजी तो फ्लिप करती है सज्जे खब्बे पाँदी है ये चंचलता है निश्चलता नहीं टका आ जाए मैं एक सहज के घर के आ जाव मैं वार बार एवें अपने आप के जड़ा है अपने आपे नाल चंचलता के नाल दुख वेदन वाले पास ना जाव मेरे जीवन में टका सहज शुभ धीरज बैराग ये वाले गुण जो शुभ निकता भर जाए साहब रहमत कर इन्हां महान तंबाकों तो सानूं चंगेरी प्रेरणा मिले जो बीता वरिया है साडा देसी महीनिया दे नाल इह कोई बीत रहा है आउंदे वरे सवेरे असीं जी आया कहना है रात नूं 10:30 तों 11:15 बजे यतन करांगे कि जिहड़ी कैलेंडर की बनतर है ते उहदे विच जिहड़े रूप सूप जिक्र आउंदे ने ते या जिहड़े बाणी महाराज दे विच समें दी बनतर दे नाल संबंधित सानूं ज्ञान दित्ता गया है वह सानू किस किस्म की सिग्निफिकेशन है साड़ी उहदे नाल सानू किस किस्म दे प्रतीकता मिलती है वो बारे असं बात करन दा यतन करांगे हुण वास्ते समाप्ति आवाज़ दे के कहना जी वाहिगुरू जी का खालसा वाहिगुरू जी की फतह।